ਸੱਚਖੰਡ ਤੋਂ ਹੁਣ ਅਸੀਂ ਗੁਰੂ ਸਾਹਿਬ ਦਾ ਸਰੂਪ ਜਦੋਂ ਆਪਾਂ ਲੈ ਕੇ ਆਉਂਦੇ ਹਾਂ ਹਨਾ ਸੋ ਆਪਾਂ ਸੱਚਖੰਡ ਤੋਂ ਲੈ ਗੁਰੂ ਸਾਹਿਬ ਸਰੂਪ ਲੈ ਕੇ ਆਏ ਹੁਣ ਅਸੀਂ ਪ੍ਰਕਾਸ਼ ਕਰਨਾ ਜਦੋਂ ਅਸੀਂ ਪ੍ਰਕਾਸ਼ ਕਰਨਾ ਸੇਮ ਸਟਾਈਲ ਆਪਾਂ ਗੁਰੂ ਸਾਹਿਬ ਦਾ ਸਰੂਪ ਸੁਸ਼ੋਭਿਤ ਕਰਕੇ ਗੁਰੂ ਸਾਹਿਬ ਦੇ ਸਾਹਮਣੇ ਪਹਿਲਾਂ ਪੀੜਾ ਹੋਏਗਾ ਪੀੜੇ ਦੇ ਉੱਤੇ ਇੱਕ ਰੁਮਾਲਾ ਵਿਛਾ ਕੇ ਕੁਸ਼ਨ ਹੋਣਗੇ ਗੱਦੇ ਹੋਣਗੇ ਗੱਦਿਆਂ ਦੇ ਨਾਲ ਪਿੱਲੋਜ਼ ਹੋਣਗੇ ਉਹਨਾਂ 'ਤੇ ਇੱਕ ਹੋਰ ਕਲੀਨ ਰੁਮਾਲਾ ਹੋਏਗਾ ਫਿਰ ਇੱਦਾਂ ਪਲਕਾਂ 'ਤੇ ਇੱਕ ਵੱਡਾ ਰੁਮਾਲਾ ਗੁਰੂ ਸਾਹਿਬ ਦੇ ਉੱਤੇ ਦੇਣ ਵਾਸਤੇ ਹੋਏਗਾ ਠੀਕ ਹੈ ਜਦੋਂ ਇਹ ਸਾਰਾ ਤਿਆਰ ਹੈ ਫਿਰ ਗੁਰੂ ਸਾਹਿਬ ਦਾ ਸਰੂਪ ਲੈ ਕੇ ਆਉਣਾ ਉਸ ਤੋਂ ਬਾਅਦ ਅਸੀਂ ਗੁਰੂ ਸਾਹਿਬ ਦੇ ਜਿਹੜਾ ਰੁਮਾਲਾ ਸੀ ਸੁਖਾਸਨ ਵਾਲਾ ਸੀਗਾ ਉਸ ਦੀ ਓਪਨ ਕਰਕੇ ਗੁਰੂ ਸਾਹਿਬ ਦੇ ਸਰੂਪ ਦੀ ਆਪਾਂ ਪ੍ਰਕਾਸ਼ ਕਰਾਂਗੇ ਜਿਵੇਂ ਜਿਵੇਂ ਆਪਾਂ ਗੁਰੂ ਸਾਹਿਬ ਦਾ ਸਰੂਪ ਦਾ ਪ੍ਰਕਾਸ਼ ਕਰਨਾ ਹੈ ਨਾਲ ਨਾਲ ਅਸੀਂ ਗੁਰੂ ਸਾਹਿਬ ਦੇ ਸ਼ੋਭਾ ਵਾਲੇ ਸ਼ਬਦ ਗਾਣੇ ਹੈ ਸ਼ਬਦ ਨਾਲ ਕੋਈ ਵੀ ਸ਼ਬਦ ਤੁਸੀਂ ਪੜ੍ਹ ਸਕਦੇ ਹੋ ਜੇ ਤੁਹਾਨੂੰ ਕੋਈ ਵੀ ਸ਼ਬਦ ਨਹੀਂ ਆਉਂਦਾ ਮੂਲ ਮੰਤਰ ਦਾ ਪਾਠ ਕਰ ਸਕਦੇ ਹੋ ਜੇ ਮੂਲ ਮੰਤਰ ਦਾ ਪਾਠ ਮਿਨੀਮਮ ਜ਼ਰੂਰੀ ਹੈ ਜਦੋਂ ਅਸੀਂ ਪ੍ਰਕਾਸ਼ ਕਰਦੇ ਹਾਂ ਗੁਰੂ ਸਾਹਿਬ ਦਾ ਠੀਕ ਹੈ ਸੋ ਕਹੋ ਅਟਲ ਗੁਰ ਸੇਵੀਐ ਅਹਨਸ ਸਹਿਜ ਸੁਭਾਏ ਸੋ ਗੁਰੂ ਸਾਹਿਬ ਤੇ ਰੁਮਾਲਾ ਦੇ ਤਾ ਪਹਿਲਾਂ ਰੁਮਾਲਾ ਦੇ ਕੇ ਨੂਰ ਅਰਸੋਂ ਪੁਰਸੋਂ ਚੱਟੀਐ ਜੱਪੋ ਸਾਰੇ ਨਾਲ ਗੁਰੂ ਸਾਹਿਬ ਦਾ ਸਰੂਪ ਸਿਰ ਤੇ ਲੱਗ ਕੇ ਰੁਮਾਲ ਜਿਹੜਾ ਥੱਲੇ ਸੀਗਾ ਨਾਈਸਲੀ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਵਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਤੁਸੀਂ ਦੇਸ਼ ਸੇਵਾ ਯਾਦ ਕੀਤਾ ਨਾ ਬੱਚਿਆਂ ਨੇ ਤੁਸੀਂ ਉਹ ਪੜ੍ਹੋ ਸ਼ਾਬਾਸ਼ ਦੇਸ਼ ਸੇਵਾ ਵਰ ਮੋਏ ਹੈ ਸਭ ਕਰਮਾਂ ਤੇ ਕਮੂ ਨਾ ਡਰੋ ਨਾ ਡਰੋ ਵਰ ਤੂੰ ਜਾ ਸੈਂਟਰ ਸ਼ੁਰੂ ਕਰਕੇ ਸੇਮ ਚੀਜ਼ ਆਪਾਂ ਇੱਕ ਜਿਲ ਸਾਈਡ ਕਰਕੇ ਜਾਂ ਫਿਰ ਜਿਲ ਨੂੰ ਬਾਅਦ 'ਚ ਵੀ ਸਾਈਡ ਕਰ ਸਕਦੇ ਹੋ ਪਹਿਲਾਂ ਗੁਰੂ ਸਾਹਿਬ ਦਾ ਸਰੂਪ ਸੈਂਟਰ ਦੇ ਵਿੱਚ ਮਿਡਲ 'ਚ ਕਰ ਲੈਣਾ ਜਿਹੜੀ ਇਹ ਸੀਗੀ ਇਹਨੂੰ ਇੱਦਾਂ ਰੋਲ ਕਰਕੇ ਤੁਸੀਂ ਕੰਟੀਨਿਊ ਸ਼ਬਦ ਕਰੋ ਪੁੱਤ ਦੁਬਾਰਾ ਪੜ੍ਹ ਲਓ ਪੁੱਤ ਇਸ ਵਾਰ ਇਹਨੂੰ ਥੋੜ੍ਹਾ ਥੱਲੇ ਇੱਧਰ ਕਰਕੇ ਸੈਂਟਰ ਦੇ ਵਿੱਚੋਂ ਗੁਰੂ ਸਾਹਿਬ ਦਾ ਪ੍ਰਕਾਸ਼ ਅਸੀਂ ਕਰਾਂਗੇ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਗੁਰੂ ਸਾਹਿਬ ਦਾ ਸਰੂਪ ਜਿਹੜਾ ਪ੍ਰਕਾਸ਼ ਕਰਨ ਦੇ ਨਾਲ ਨਾਲ ਸਾਈਡ ਤੋਂ ਅਸੀਂ ਐਵੇਂ ਦੋ ਰੁਮਾਲੇ ਇਸ ਤਰੀਕੇ ਦੇ ਨਾਲ ਸੋ ਕਹੋ ਟਲ ਗੁਰ ਸੇਵੀਐ ਅਹਨਸ ਸਹਿਜ ਸੁਭਾਏ ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਇ ਹੋਵੈ ਸਿਫਤ ਕਸਮ ਦੀ ਗੁਰਸੋਂ ਪੁਰਸੋਂ ਚੱਟੀਐ ਉੱਠੇ ਸੱਚੇ ਪਾਤਸ਼ਾਹ ਬਲ ਜਨਮ ਜਨਮ ਦੀ ਕੱਟੀਐ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾ ਦੇ ਸ਼ਾਹੋ ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ ਹੁਣ
ਜਦੋਂ ਗੁਰੂ ਸਾਹਿਬ ਦਾ ਸਰੂਪ ਪ੍ਰਕਾਸ਼ਵਾਨ ਹੋ ਗਿਆ, ਪ੍ਰਕਾਸ਼ ਤੋਂ ਬਾਅਦ ਫਿਰ ਅਸੀਂ ਗੁਰੂ ਸਾਹਿਬ ਤੋਂ ਹੁਕਮ ਲੈਣਾ ਹੁੰਦਾ। ਸੋ ਹੁਕਮ ਵਾਸਤੇ ਫਿਰ ਜਿਵੇਂ ਆਪਾਂ ਸ਼ਬਦ ਪੜ੍ਹ ਰਹੇ ਸੀਗੇ, ਕੋ ਟਲ ਗੁਰ ਸੇਵੀਐ ਅਨਸ ਸਹਜ ਸੁਭਾਏ, ਦਰਸ਼ਨ ਪਰਸੀਐ ਗੁਰੂ ਕੈ ਜਨਮ ਮਨ ਦੁਖ ਜਾਏ, ਹੋਵੈ ਸਿਫਤ ਸਮਧੀ ਨੂਰੇ ਅਰਸੋਂ ਪੁਰਸੋਂ ਚੱਡੀਐ, ਤੁਦ ਦਿਠੇ ਸੱਚੇ ਪਾਤਸ਼ਾਹ ਮਨ ਜਨਮ ਜਨਮ ਦੀ ਕੱਟੀਐ, ਸੱਜਣ ਸੱਚਾ ਪਾਤਸ਼ਾਹ ਸਿਰ ਸਾਰਾ ਦੇਸ਼ਾਹ, ਇਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੋ। ਵਾਹਿਗੁਰੂ ਜੀ। ਟੋਡੀ ਮਹੱਲਾ ਪੰਜਵਾਂ, ਰਸਨਾ ਗੁਣ ਗੋਪਾਲ ਨਿਤ ਗਾਇਣ, ਸਾਂਤ ਸਹਿਜ ਰਹਿਸ ਮਨ ਪੁਜਿਓ, ਸਗਲੇ ਦੁਖ ਪਲਾਇਣ ਰਹਾਵ। ਰਸਨਾ ਗੁਣ ਗੋਪਾਲ ਨਿਤ ਗਾਇਣ, ਸਾਂਤ ਸਹਿਜ ਰਹਿਸ ਮਨ ਪੁਜਿਓ, ਸਗਲੇ ਦੁਖ ਪਲਾਇਣ ਰਹਾਵ। ਜੋ ਮੰਗ ਹੈ ਸੋਈ ਸੋਈ ਦੇ ਪਾਵੈ, ਸੇਵ ਹਰ ਕੇ ਚਰਨ ਰਸਾਇਣ, ਜਨਮ ਮਰਨ ਦੋਹੂੰ ਤੇ ਛੁੱਟ ਹੈ, ਭਵ ਜਲ ਜਗਤ ਤਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ, ਅਵਨਾਸੀ ਖੇਮ ਚਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਖੋਜਤ ਖੋਜਤ ਤਤ ਵਿਚਾਰਿਓ, ਦਾਸ ਗੋਬਿੰਦ ਪਰਾਇਣ, ਅਵਿਨਾਸੀ ਖੇਮ ਚਾਹੇ ਜੇ ਨਾਨਕ, ਸਦਾ ਸਿਮਰ ਨਾਰਾਇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤਾਂ ਇੱਥੇ ਪਲਕਾਂ ਜਿਵੇਂ ਛੋਟੇ ਆਪਾਂ ਰੁਮਾਲ ਰੱਖੀ ਸਾਈਡ 'ਤੇ, ਹੈ ਨਾ, ਫਿਰ ਇਹ ਰੁਮਾਲ ਅਸੀਂ ਗੁਰੂ ਸਾਹਿਬ ਦੇ ਉੱਤੇ ਨਾਈਸਲੀ ਦੁਬਾਰਾ ਵਾਪਸ ਕਰ ਦਿਆਂਗੇ। ਕਈ ਥਾਵਾਂ ਤੋਂ ਕਈ ਗੁਰਦੁਆਰਾ ਸਾਹਿਬ 'ਚ ਨਹੀਂ ਹੁੰਦੇ, ਸੋ ਤੁਸੀਂ ਸਿੱਧਾ ਰੁਮਾਲਾ ਉੱਪਰ ਰੱਖ ਦੇਣਾ, ਲੇਕਿਨ ਰੱਖਣਾ ਚੰਗਾ, ਕਿਉਂਕਿ ਕਈ ਵਾਰ ਕੀ ਹੁੰਦਾ, ਕਈ ਰੁਮਾਲੇ ਕਢਾਈ ਵਾਲੇ ਹੁੰਦੇ ਆ, ਕਈ ਦੂਜੇ ਤਰੀਕੇ ਦੇ। ਜੋ ਅਸੀਂ ਰੁਮਾਲੇ ਇੱਦਾਂ ਲੈ ਕੇ ਜਾਂਦੇ ਹਾਂ, ਉਹਦੇ ਨਾਲ ਕੀ ਹੁੰਦਾ, ਗੁਰੂ ਸਾਹਿਬ ਦੇ ਜਿਹੜੇ ਅੰਗ ਹੈ, ਅੰਗ ਮਤਲਬ ਗੁਰੂ ਸਾਹਿਬ ਦਾ ਬੋਡੀ ਪਾਰਟਸ, ਹੈ ਨਾ, ਆਪਾਂ ਐਵਰੀ ਸਿੰਗਲ ਪੇਜ ਜਿਹੜਾ ਹੈ ਅਸੀਂ ਉਹਨੂੰ ਅੰਗ ਕਹਿੰਦੇ, ਪੇਜ ਨਹੀਂ ਕਹਿੰਦੇ, ਠੀਕ ਹੈ, ਕਿਉਂਕਿ ਇਹ ਜੀਵਤ ਗੁਰੂ ਹੈ, ਸੋ ਗੁਰੂ ਦੇ ਅੰਗ ਕਹਿੰਦੇ ਅਸੀਂ। ਸੋ ਅੰਗ ਫਟ ਸਕਦੇ ਆ, ਇਸ ਕਰਕੇ ਹਮੇਸ਼ਾ ਇੱਕ ਚਿੱਟਾ ਰੁਮਾਲ ਇੱਕ ਹੋਰ ਪਾ ਕੇ, ਗੁਰੂ ਸਾਹਿਬ 'ਤੇ ਰੁਮਾਲਾ ਦੇ ਕੇ, ਫਿਰ ਚੰਗੇ ਤਰੀਕੇ ਦੇ ਨਾਲ ਨਾਈਸਲੀ ਗੁਰੂ ਸਾਹਿਬ ਜੀ ਦਾ ਸਰੂਪ ਜੋ ਹੈ ਉਹਦੇ 'ਤੇ ਰੁਮਾਲਾ ਦੇ ਦਿੱਤਾ ਜਾਂਦਾ। ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਕੀਤੀ ਹੈ ਪ੍ਰਕਾਸ਼ ਦੀ ਸੇਵਾ। ਵਾਹਿਗੁਰੂ ਜੀ।